ਹੈਲੋ ਦੋਸਤੋ, ਮੈਂ ਆ ਨਵਦੀਪ ਲੈਮੀਨੇਸ਼ਨ ਕਾਰਨਰ ਤੋਂ। ਅੱਜ ਇੱਕ ਬਹੁਤ ਹੀ ਆਮ ਜੀ ਪ੍ਰੋਬਲਮ ਦਾ ਮੈਂ ਸੋਲੂਸ਼ਨ ਲੈ ਕੇ ਆਇਆਗਾ। ਆਈਫੋਨ ਦੀਆਂ ਤੁਸੀਂ ਜਿਹੜੀਆਂ ਚਾਰਜਿੰਗ ਕੇਬਲਾਂ ਯੂਜ਼ ਕਰਦੇ ਹੋ, ਸੈਮਸੰਗ, ਓਪੋ, ਵੀਵੋ ਦੀ ਇਹ ਫਲੈਗਸ਼ਿਪ ਮਾਡਲਸ ਦੀਆਂ ਜਿਹੜੀਆਂ ਤੁਸੀਂ ਕੇਬਲਾਂ ਯੂਜ਼ ਕਰਦੇ ਹੋ, ਉਹ ਕੇਬਲਾਂ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਹੁੰਦੀਆਂ ਨੇ। ਜੇ ਇੱਕ ਵਾਰ ख़राब ਹੋ ਜਾਣ ਜਾਂ ਟੁੱਟ ਜਾਣ ਤਾਂ ਦੁਬਾਰਾ ਤੁਹਾਨੂੰ ਸੈਂਕੜੇ ਰੁਪਏ ਲਗਾਉਣੇ ਪੈ ਜਾਂਦੇ ਆ। ਜਿਵੇਂ ਐਪਲ ਦੀ ਕੇਬਲ 1500-1600 ਰੁਪਏ ਦੀ ਆਉਂਦੀ ਆ। ਸੈਮਸੰਗ ਦੇ ਜਿਹੜੇ ਅਪਰ ਮਾਡਲ ਨੇ ਉਹਨਾਂ ਦੀਆਂ ਕੇਬਲਾਂ ਵੀ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ ਨੇ। ਉਹਨਾਂ ਦਾ ਮੈਂ ਇੱਕ ਸੋਲਿਊਸ਼ਨ ਲੈ ਕੇ ਆਇਆਗਾ। ਆ ਦੇਖੋ ਜੀ, ਇੱਕ ਕੇਬਲ ਪ੍ਰੋਟੈਕਟਰ ਹੈਗਾ। ਇਹ ਸਾਰੀ ਪੈਕਿੰਗ ਸਿਰਫ 10 ਰੁਪਏ ਦੀ ਆਉਂਦੀ ਹੈਗੀ। ਸਿਰਫ 10 ਰੁਪਏ ਨਾਲ ਤੁਸੀਂ ਆਪਣੀਆਂ ਹਜ਼ਾਰਾਂ ਰੁਪਏ ਦੀਆਂ ਕੇਬਲਾਂ ਨੂੰ ਬਚਾ ਕੇ ਰੱਖ ਸਕਦੇ ਹੋ। ਤੁਹਾਨੂੰ ਮੈਂ ਡੈਮੋ ਦਿੰਨਾਗਾ ਵੀ ਕਿਵੇਂ ਤੁਸੀਂ ਆਪਣੀ ਕੇਬਲ ਦੇ ਉੱਪਰ ਇਸ ਨੂੰ ਲਗਾ ਕੇ ਆਪਣੀ ਕੇਬਲ ਨੂੰ ਟੁੱਟਣੋਂ ਬਚਾ ਸਕਦੇ ਹੋ ਤੇ ਆਪਣੇ ਪੈਸੇ ਸੇਵ ਕਰ ਸਕਦੇ ਹੋ। ਤਾਂ ਚਲੋ ਸ਼ੁਰੂ ਕਰਦੇ ਹਾਂ ਦੋਸਤੋ। ਇਹ ਆਓ ਪ੍ਰੋਬਲਮ ਜਿਹਦਾ ਮੈਂ ਤੁਹਾਨੂੰ ਜ਼ਿਕਰ ਕੀਤਾ ਸੀ, ਇਹ ਟੁੱਟ ਚੁੱਕੀ ਆ। ਵੀਵੋ ਦਾ ਚਾਰਜਰ ਹੈਗਾ, ਬਿਲਕੁਲ ਕਾਰਨਰ ਤੋਂ ਟੁੱਟਦੀਆਂ ਨੇ ਕੇਬਲਾਂ ਜਦੋਂ ਆਪਾਂ ਇਸ ਨੂੰ ਕੈਰੀ ਕਰਦੇ ਹਾਂ ਜਾਂ ਆਪਣੀ ਆਦਤ ਹੁੰਦੀ ਆ ਰਫ ਯੂਜ਼ ਕਰਨ ਦੀ, ਤਾਂ ਇਹ ਇੱਥੋਂ ਤਿੜਕ ਜਾਂਦੀ ਹੈ। ਐਪਲ ਦੀ ਵਿੱਚ ਵੀ ਇਹ ਬਹੁਤ ਜ਼ਿਆਦਾ ਪ੍ਰੋਬਲਮ ਹੈ, ਐਪਲ ਦੀ ਕੇਬਲ ਦੇ ਵਿੱਚ। ਇਹ ਹੁਣ ਤੁਸੀਂ ਮੈਂ ਤੁਹਾਨੂੰ ਦਿਖਾਉਣਾ ਲਾ ਕੇ ਵੀ ਅਤੇ ਕਿਵੇਂ ਲੱਗ ਜਾਂਦੀ ਹੈਗੀ। ਇਹ ਤੁਸੀਂ ਟੁੱਟਣ ਤੋਂ ਪਹਿਲਾਂ ਹੀ ਸੋਲਿਊਸ਼ਨ ਕਰ ਲੈਣਾ। ਟੁੱਟੇ ਤੋਂ ਤਾਂ ਚਲੋ ਕਰਨਾ ਹੀ ਕਰਨਾ, ਟੁੱਟਣ ਤੋਂ ਪਹਿਲਾਂ ਵੀ ਇਸ ਚੀਜ਼ ਨੂੰ ਤੁਸੀਂ ਇੱਕ ਪੀਸ ਲੈ ਕੇ ਇਸ ਤਰ੍ਹਾਂ ਇਹਦੇ ਉੱਪਰ ਲਪੇਟ ਲੈਣਾ ਹੈਗਾ। ਜਿਵੇਂ ਆਪਾਂ ਧਾਗਾ ਲਪੇਟਦੇ ਹਾਂ ਉਵੇਂ ਇਹ ਚੜ ਜਾਂਦਾ। ਦੇਖੋ ਬਹੁਤ ਹੀ ਆਸਾਨੀ ਦੇ ਨਾਲ ਤੁਹਾਡੀ ਕੇਬਲ ਫਿਰ ਇੱਥੋਂ ਨਾ ਤਾਂ ਟੁੱਟੇਗੀ ਨਾ ਮੁੱਚੇਗੀ। ਤੁਹਾਡੇ ਸੈਂਕੜੇ ਰੁਪਏ ਸੇਵ ਹੋ ਜਾਣਗੇ। ਦੇਖੋ ਇਸ ਤਰੀਕੇ ਨਾਲ ਇਹਨੂੰ ਟਾਈਟ ਕਰ ਦੇਣਾ ਗਾ, ਤਾਂ ਹੁਣ ਤੁਸੀਂ ਦੇਖ ਸਕਦੇ ਹੋ ਤੁਹਾਡੀ ਕੇਬਲ ਬਿਲਕੁਲ ਸੇਫ ਹੋ ਚੁੱਕੀ ਹੈ। ਦੋਸਤੋ, ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਚਾਰਜਰ ਤੇ ਕੇਬਲਾਂ ਹੋਰ ਵੀ ਦੋਸਤਾਂ ਦੀਆਂ ਟੁੱਟਣੋਂ ਬਚ ਸਕਣ। ਤੇ ਜਿਹੜਾ ਮੇਰਾ ਵੀਰ ਸ਼ੇਅਰ ਕਰਕੇ ਸਾਨੂੰ ਦਿਖਾਊਗਾ ਸਾਡੇ ਏਰੀਏ ਦਾ, ਬਰਨਾਲੇ ਸ਼ਹਿਰ ਦਾ ਜਾਂ ਬਰਨਾਲੇ ਦੇ ਲਾਗੇ ਪਿੰਡਾਂ ਦਾ, ਤਾਂ ਉਸ ਨੂੰ ਸਕਰੀਨਸ਼ਾਟ ਦਿਖਾ ਕੇ ਬਿਲਕੁਲ ਫ੍ਰੀ ਦੇ ਵਿੱਚ ਇਹ ਲੈ ਕੇ ਜਾ ਸਕਦਾ ਗਾ, ਸਿਰਫ ਇੱਕ ਸ਼ੇਅਰ ਦੇ ਨਾਲ। ਤੇ ਤੁਸੀਂ ਵੀ ਸ਼ੇਅਰ ਕਰਕੇ ਇਹ ਵੀਡੀਓ ਨੂੰ ਵੱਧੋ ਵੱਧ ਲੋਕਾਂ ਕੋਲੇ ਪਹੁੰਚਾਓ ਤਾਂ ਕਿ ਆਪਣਾ ਨੁਕਸਾਨ ਹੋਣੋਂ ਬਚਾ ਸਕੀਏ। ਤੇ ਆਪਣੇ ਇਹ ਹਰੇਕ ਹੀ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਵੈਸੇ ਮਿਲ ਜਾਂਦੀਆਂ ਨੇ। ਤੇ ਤੁਸੀਂ ਆਪਣੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਫਾਇਦਾ ਮਿਲ ਸਕੇ ਤੇ ਹੋਰਾਂ ਨੂੰ ਵੀ ਫਾਇਦਾ ਮਿਲ ਸਕੇ। ਧੰਨਵਾਦ ਜੀ। ਪੇਜ ਸਾਡਾ ਫੋਲੋ ਕਰ ਲਓ, ਅੱਗੇ ਵੀ ਤੁਹਾਨੂੰ ਇਹੋ ਜਿਹੀ ਜਾਣਕਾਰੀ ਦਿੰਦੇ ਰਹਾਂਗੇ।